आपने इंसानों के बारे में कॉमन रियलाइजेशन क्या की है? ਜਿਹੜੀ ਭਾਸ਼ਾ ਅਸੀਂ ਆਪਣੇ ਨਾਲ ਬੋਲਾਂਗੇ ਅਸੀਂ ਉਹੀ ਦੂਜੇ ਨਾਲ ਬੋਲਾਂਗੇ ਹਮੇਸ਼ਾ। ਮਨੀ ਕੀ ਹੈ? ਪੈਸਿਆਂ ਨਾਲ ਰਿਸ਼ਤੇ ਨਹੀਂ ਚੱਲਦੇ, ਪੈਸਿਆਂ ਨਾਲ ਟ੍ਰਾਂਜੈਕਸ਼ਨ ਚੱਲਦਾ ਹੈ। ਫਿਰ ਟਰਸਟ ਦਾ ਕੀ ਕੰਮ ਹੈ? ਕੋਈ ਐਸਾ ਬਿਲੀਫ ਹੈ ਜੋ ਕਿਸੇ ਗੈਸਟ ਨੇ ਤੁਹਾਡਾ ਚੇਂਜ ਕੀਤਾ? ਯੋਗਰਾਜ ਸਰ ਵਨ ਪੈਸ਼ਨੇਟ ਹਿਊਮਨ ਬੀਇੰਗ। ਮੈਂ ਬਾਪੂ ਜੀ ਕਹਿੰਦੀ ਉਹਨਾਂ ਨੂੰ। ਉਸ ਤੇ ਕਮੈਂਟ ਸੀ, ਕਹਿੰਦੇ ਸਟਾਰਟਿੰਗ ਬੀਬੀ ਨੇ ਚੁੰਨੀ ਪਾ ਕੇ ਕੀਤੀ ਸੀ ਬਟ ਐਂਡ ਤੱਕ ਯੋਗਰਾਜ ਜੀ ਨੇ ਸਿਰ ਤੇ ਚੁੰਨੀ ਪਵਾਤੀ। ਮੇਰੇ ਸਿਰ ਤੇ ਚੁੰਨੀ ਉਦੋਂ ਗਈ ਸੀ ਜਦੋਂ ਯੋਗਰਾਜ ਸਰ ਐਂਡ ਆਈ ਗॉट ਇਨਟੂ ਅ ਕਨਵਰਸੇਸ਼ਨ ਅਬਾਊਟ ਦਸਮ ਪਿਤਾ। ਤੁਸੀਂ ਗੁਰੂ ਘਰ ਦੀ ਪਰਵਰਿਸ਼ ਦੇਖੀ? ਆਈ ਕਵਰ ਮਾਈ ਹੈਡ ਫॉर ਦਿਸ। ਹਾਂਜੀ ਸੋ ਬਿਊਟੀਫੁਲ ਕਿ ਮੈਂ ਆਪਣਾ ਸਿਰ ਢੱਕ ਇਹਨੂੰ ਸੰਸਕਾਰ ਕਰਾਂ। ਮੇਰੀ ਰਿਕੁਐਸਟ ਹੀ ਹੈ ਇੱਕ ਵੀ ਪੂਰਾ ਪੋਡਕਾਸਟ ਤੇ ਵੇਖਿਆ ਕਰੋ। वैसे डर भी लगा कभी क्वेश्चन करते हुए किसी को? ਪੋਡਕਾਸਟਰ ਕਰ ਰਹੇ ਹੋ ਜੇ ਸਵਾਲ ਹੀ ਨਹੀਂ ਕਰ ਰਹੇ। पॉडकास्टर को कुछ ध्यान में रखना चाहिए। 4 ਰੀਲਾਂ ਵੇਖ ਕੇ ਰਿਸਰਚ ਥੋੜੀ ਹੁੰਦੀ ਹੈ। भी ऐसा भी फील नहीं हुआ कि अनकंफर्ट ना हो जाए सामने वाला? ਉਸ ਪੁਆਇੰਟ ਆਫ ਟਾਈਮ ਤੇ ਕਿਹੜੀ ਸਟੇਟ ਵਿੱਚ ਬੈਠਾ ਹਾਊ ਡੂ ਯੂ ਨੋ? ਉਹ ਕੁਝ ਵੀ ਜਵਾਬ ਦੇ ਸਕਦਾ ਹੈ। I should not be shouting at my guests, but people do that. 5000 ਵਿਊ ਦੀ ਬਜਾਏ 500 ਦੇ ਦੋ, I'm happy. ਬਟ ਮੈਂ ਆਪਣੀ ਤਮੀਜ਼ ਨਹੀਂ ਭੁੱਲਾਂਗੀ। ਪੋਡਕਾਸਟ ਮੇਨਸਟ੍ਰੀਮ ਮੀਡੀਆ ਤੋਂ ਜ਼ਿਆਦਾ ਓਨੈਸਟ ਹੈ ਅੱਜ ਦੇ ਟਾਈਮ 'ਚ। ਮੇਨਸਟ੍ਰੀਮ ਮੀਡੀਆ ਤੇ ਤਾਂ ਓਨੈਸਟੀ ਪਹਿਲਾਂ ਤੇ ਐਂਕਰਸ ਕੋਲ ਹੀ ਨਹੀਂ ਹੈ ਤੇ ਗੈਸਟ ਕੋਲ ਕਿੱਥੋਂ ਆਊਗੀ? So what's the best answer that you got in your podcasts? ਪੋਡਕਾਸਟਿੰਗ ਨੇ ਥੈਰੇਪਿਸਟ ਹੋਣ 'ਚ ਹੈਲਪ ਕੀਤੀ ਜਾਂ ਥੈਰੇਪਿਸਟ ਨੇ ਪੋਡਕਾਸਟਰ ਹੋਣ 'ਚ? ਪੋਡਕਾਸਟਿੰਗ ਨੇ ਥੈਰੇਪੀ ਵਿੱਚ ਸਗੋਂ ਹੈਲਪ ਨਹੀਂ ਕੀਤੀ। ਨੁਸਕਾਨ ਕਿਉਂਕਿ ਮਰਕਨ ਕੀ ਗੱਲ ਨਹੀਂ, ਅਸੀਂ ਵੀ ਏਦਾਂ ਬੋਲਾਂਗੇ ਹੁਣ। When was the last time Karman cried? ਸੋ ਇਸੇ ਕਰਕੇ ਮੈਂ ਰੋਈ ਸੀ 2 ਦਿਨ ਪਹਿਲਾਂ। जो भी है बहुत थिन लाइन है हर चीज़ों को लेके, पर वैसे डर लगता नहीं है? वैसे जर्नी इजी थी एज ए फीमेल? it's never easy for a woman, it's not, let's face it। और ਜੋ ਮੂਵੀਜ਼ ਨੇ ਜੋ ਹਿਸਟਰੀ ਦੀ ਗੱਲ ਕਰਦੀਆਂ, ਤੁਹਾਨੂੰ ਲੱਗਦਾ ਕਿ ਸੋਸਾਇਟੀ ਨੂੰ ਹੀਲ ਕਰਦੀ ਹੈ? ਤੁਹਾਡੇ ਪੇਰੈਂਟਸ, ਤੁਹਾਡੇ ਦਾਦਾ ਜੀ ਪੜਦਾਦਾ ਜੀ ਦੀ ਕਹਾਣੀਆਂ ਇਹਨਾਂ ਦੱਸਣ, ਤੁਹਾਨੂੰ ਕੀ ਪਤਾ ਲੱਗੂਗਾ ਤੁਸੀਂ ਕਿੱਥੋਂ ਆ ਰਹੇ ਹੋ? बट shouldn't we focus on the present and future? अगर आप वाइडली ये मैसेज थ्रो कर रहे हो तो आपको नहीं लगता बहुत ज़्यादा कॉन्सिक्वेंसेस हो सकते हैं? वैसे पंजाब दी इमेज पंजाब बना रहे हैं दिल्ली? ਦਿੱਲੀ ਛੱਡੋ, ਕੋਈ ਵੀ ਬਣਾਉਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਐਕਸੈप्ट नहीं करूँगा। अगर आप मुझे बताओगे सतलुज से आपकी लर्निंग क्या है? सारे शमशानों को मिला के ये आंकड़ा कम से कम 25,000 लाशों का है। ਤੁਹਾਨੂੰ ਕੁਝ ਐਸਾ ਰਿਅਲਾਈਜ਼ ਹੋਇਆ ਜੋ ਤੁਹਾਨੂੰ ਮੂਵੀ ਦੇਖ ਕੇ ਨਹੀਂ ਹੋਇਆ ਸੀ? ਕੋਈ ਬੰਦਾ ਆਪਣੀ ਅੱਸੀਆਂ ਛੋ ਕੇ ਤੁਹਾਡੇ ਸਾਹਮਣੇ ਗੱਚ ਭਰ ਰਿਹਾ, ਹੰਝੂ ਸਿੱਟ ਰਿਹਾ, ਮੇਰਾ ਤੇ ਦਿਲ ਬਹਿ ਜਾਂਦਾ ਸੀ। A guest who surprised you? ਕਾਕਾ ਕੀ ਸਰਪ੍ਰਾਈਜ਼ ਕੀਤਾ ਕਾਕਾ ਜੀ ਦੀ? ਥ੍ਰੈਟ ਕਾਲਸ ਆਈਆਂ ਪਹਿਲੀ ਵਾਰ। Seriously? They threatened me that how could you put this thing out? What's the most misunderstood thing about Karman Miglani? That I don't give a One thing Punjab ignores. ਬੰਦੇ ਨੂੰ ਬੰਦਾ ਨਹੀਂ ਸਮਝ ਰਹੇ। ਉਹਨਾਂ ਨੂੰ ਲੱਗਦਾ ਵੀ ਖਬਰੇ ਇੱਥੇ ਕੁੜੀ ਉੱਠ ਕੇ ਵੱਧ ਨਹੀਂ ਸਕਦੀ। ਸੋ ਬੇਸਿਕਲੀ ਔਰਤਾਂ ਨੂੰ ਦੇਖ ਪਾਉਂਦੀਆਂ? ਇਹਦੇ ਵਿੱਚ ਔਰਤ ਦਾ ਕੋਈ ਖੇਡ ਹੀ ਨਹੀਂ ਹੈ, ਇਹਦੇ ਵਿੱਚ ਤਾਂ ਸਿਕਿਉਰਿਟੀ ਤੇ ਇਨਸਿਕਿਉਰਿਟੀ ਦੀ ਗੱਲ ਹੈ। हमें क्या बोला जाता है जब हम बड़े हो रहे होते हैं, पतली हो जा नहीं तो किसी ने ਵਿਆਹਣਾ नहीं। ਸਾਰੀ ਗੱਲ ਤਾਂ ਸਾਡੀ ਵਿਆਹ ਤੇ ਆ ਕੇ ਟਿੱਕੀ ਹੋਈ ਹੈ। एक सच जो लोग की नहीं सुनना चाहते अपने बारे में? We want to control the other person, both ways। yeah, and we call it love। पंजाब ਦੇ ਮੀਡੀਆ ਦੀ ਸਭ ਤੋਂ ਵੱਡੀ ਪ੍ਰੋਬਲਮ? What's the difference between self love and self obsession? फादर